सतनाम श्री वाहेगुरु। एक ओंकार सतनाम, सारे बोलो कृपा करो। एक ओंकार, एक ओंकार सतनाम, सारे बोलो सतनाम। कर्ता पुरुष कर्ता पुरुष निर्भव निर्वैर, बोलो जी निर्वैर अकाल मूर्त, जूनी से पंग गुरु प्रसाद, गुरु प्रसाद, गुरु प्रसाद, गुरु प्रसाद, जप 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 आदि सच आदि सच जुगाद सच जुगाद सच जुगाद सच जुगाद सच है भी सच है भी सच नानक होसी पी सच नानक होसी पी सच नानक होसी पी सच नानक होसी पी सच। मिलो मेरी माई, ओ जी मिलो मेरी माई, कवन गुण प्राण पत। मिलो मेरी माई कवन गुण प्राण पत, मेरी माई कवन गुण प्राण पत। कवन कौन प्राण पत, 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 कवन कौन प्राण, कवन कौन प्राण पत, कवन कौन प्राण पत, कवन कौन मेरी माई कवन कौन प्राण, मेरी माई कवन कौन प्राण पत, मेरी माई कवन कौन प्राण पत, मेरी माई कवन कौन प्राण।
सत मिलो मेरी माई। रूपहीन बुद्ध बलहीन मोहे प्रदेशन दूर मोहे प्रदेशन दूर मोहे प्रदेशन दूर नाहे नदरबन जोगन माती मोहे अनाथ की करो समाए मोहे अनाथ की करो समाए। खोजत खोजत भई बैरागण खोजत खोजत भई बैरा भई बैरा भई बैरा खोजत खोजत भई बैरा। प्रभ दर्शन कौ हौ फिर तिसाई दर्शन कौ हौ फिर तिसाई। दीन दयाल कृपाल प्रभ आन साध संग मेरी जलन बुझाई साध संग मेरी जलन बुझाई साध संग मेरी जलन बुझाई। पहलियां पंक्तियां विच तड़प दी गल है लास्ट पंक्ति विच मलाप दी गल। पहलियां पंक्तियां विच अरजोई है लास्ट पंक्तियां विच मलाप है। पहलियां पंक्तियां विच जलन है तड़प है ते लास्ट पंक्तियां विच बुझ गई साध संग मेरी बुझ गई। स्पष्ट अर्थ है अगर मलाप चाहता है अगर तड़प है अगर वैराग है वो तड़प खत्म किवें होएगी साध संग इत्थे ही निबड़ेगी ना गल। फिर सत संगत कैसी जानी है जिथे एको नाम वखाणी ओ जलन तृष्णा काम क्रोध लोभ मोह हंकार साड़ी रहे। बार किन्नी ठंड पैंदी पई अंदर ते सड़दे ही नहीं साडे किसे नूं छेड़ के वेख लो अंदरों ते आपां सब भड़के पए। इत्थे आ गई गल बननी कल ताती ठंडा हर नाओ नाम है ठंडा इस करके अर्ज करने जे आने ते रज के लाहा लिया करिए। जपो सारी संगत की आवाज आए गज के वाह गुरु गज के वाह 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 गुरु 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 वाह वाह गुरु वाह गुरु वाह गुरु वाह गुरु जपो वाह गुरु वाह गुरु वाह गुरु वाह गुरु वाह गुरु वाह गुरु गज के जप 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 वाह गुरु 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 वाह गुरु
वाहेगुरु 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 कोई नहीं हो तू साकरो रतनाकरो तू साकरो रतनाकरो साकरो रतनाकरो राज के भाई साकरो रतनाकरो हाँ सार न जाना तेरी रा बस अंदर वेखो चौंकड़े ला के वाह वाह सार न जाना तू वटदाना कर मेहरमत साई कृपा कीजे सा मत दीजे कृपा कीजे सा मत दीजे वाह वाह ओ मत दे दियो कृपा करके ओ मत दियो केड़ी आठ पहर तुझ से आई आठ पहर तुझ से आई ओ आठ
पहर तुझ से आए, हर पहर तुझ से आए, हर पहर तुझ से आए, हर पहर तुझ से आए, वाहे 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 चरण धूड़ बन जा प्यार नकी रेण हो तेरा भला होना तेरी गत ताई होनी ता गत जी रे गत जी और ता गत जी रे I do.
सारे बोलो, सारी संगत हुण बोले। हां तू लज के तू ठाकुर मेरा करो, तू ठाकुर मेरा करो, गज के गज के करो ओ मैं देही कण चेरी रा सागर रत्ना करो, हाँ सारना जाना तेरी रा, सारना जाना तू वटना सब ऊपर नानक का ठाकुर, मैं जे ही कान तेरी रा, मैं जे ही कान तेरी, मैं जे ही कान तेरी, मैं जे ही कान तेरी, लाओ समाधियां पूरा जोर ला, I do.
राम नाम है लूट सतगुरु जी तेरे दीदारिया की लोड़ है सतगुरु जी तेरे दीदारिया की लोड़ है सतगुरु जी तेरे दीदारिया की लोड़ है सतगुरु जी जिंद डुबदी जाती किनारिया की लोड़ जिंद डुबदी जाती किनारिया की लोड़ है डुबदी जाती किनारिया की लोड़ जिंद डुबदी जाती जीते रहा।
ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਤਸੰਗ ਜੀ ਆਓ ਸਭ ਤੋਂ ਪਹਿਲਾਂ ਕਲਗੀਧਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਨੂੰ ਸੰਭਾਲੀਏ ਇੱਕ ਵਾਰੀ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਜੀ ਨੇ ਮਹਾਨ ਕਿਰਪਾ ਕੀਤੀ ਹੈ ਤਿੰਨ ਰੋਜ਼ਾ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਮਹਾਂਪੁਰਖ ਸੰਤ ਬਾਬਾ ਈਸ਼ਵਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੂੰ ਯਾਦ ਕਰਦਿਆਂ ਔਰ ਮਹਾਂਪੁਰਖ ਸੰਤ ਬਾਬਾ ਹਰਭਜਨ ਸਿੰਘ ਜੀ ਕੌਰੀਆਂ ਵਾਲੇ ਮਹਾਂਪੁਰਖ ਉਹਨਾਂ ਨੂੰ ਯਾਦ ਕਰਦਿਆਂ ਸੰਤ ਬਾਬਾ ਗੁਰਜੀਤ ਸਿੰਘ ਜੀ ਨੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਨੂੰ ਪ੍ਰੇਰ ਕੇ ਜੋੜ ਕੇ ਭਲੇ ਵਾਸਤੇ ਇਹ ਤਿੰਨ ਰੋਜ਼ਾ ਮਹਾਨ ਗੁਰਮਤਿ ਸਮਾਗਮ ਰੱਖੇ ਹਨ ਭਾਵੇਂ ਠੰਡ ਹੋ ਗਈ ਹੈ ਪਰ ਫਿਰ ਵੀ ਜਿਨ੍ਹਾਂ ਦੇ ਅੰਦਰ ਪ੍ਰੇਮ ਹੈ ਉਹ ਸਰਦੀ ਵਿੱਚ ਸਰਦੀ ਨਹੀਂ ਵੇਖਦੇ ਅੱਤ ਦੀ ਗਰਮੀ ਵਿੱਚ ਉਹ ਗਰਮੀ ਨਹੀਂ ਵੇਖਦੇ ਜੇ ਪਿਆਰ ਹੈ ਜੇ ਅੰਦਰ ਸ਼ਰਧਾ ਹੈ ਫਿਰ ਮੌਸਮ ਦੀ ਪਰਵਾਹ ਨਹੀਂ ਕਰੀਦੀ ਫਿਰ ਪੈਂਡਿਆਂ ਨਹੀਂ ਵੇਖੀਦਾ ਪੈਂਡਿਆਂ ਦੀ ਪਰਵਾਹ ਨਹੀਂ ਕਰੀਦੀ ਗੁਰੂ ਦੇ ਪਿਆਰ ਵਾਲੇ ਤੇ ਸਿਰ ਤਲੀ ਤੇ ਟਿਕਾ ਕੇ ਵੀ ਸਤਿਗੁਰ ਦੇ ਚਰਨਾਂ 'ਚ ਜਾਂਦੇ ਰਹੇ ਆ ਸੋ ਇਸ ਕਰਕੇ ਜਿਨ੍ਹਾਂ ਦੇ ਅੰਦਰ ਸ਼ਰਧਾ ਹੁੰਦੀ ਹੈ ਜਿਨ੍ਹਾਂ ਦੇ ਅੰਦਰ ਭਾਵਨਾ ਹੈ ਪ੍ਰੇਮ ਹੈ ਜਿਹੜੇ ਸਤਸੰਗੀ ਨੇ ਉਹ ਤੇ ਉਡੀਕਦੇ ਰਹਿੰਦੇ ਪਿਆਰ ਨਾਲ ਜਿਵੇਂ ਲੋਕ ਵਿਆਹਾਂ ਸ਼ਾਦੀਆਂ ਨੂੰ ਉਡੀਕਦੇ ਨੇ ਇਕੱਠੇ ਹੋਵਾਂਗੇ ਗੱਲਾਂ ਬਾਤਾਂ ਕਰਾਂਗੇ ਨਾਚ ਗਾਣਾ ਹੋਏਗਾ ਗੁਰੂ ਦੇ ਸਿੱਖ ਉਡੀਕਦੇ ਨੇ ਕਿ ਸਮਾਂ ਆਏਗਾ ਇਕੱਠੇ ਹੋਵਾਂਗੇ ਸਿਮਰਨ ਕਰਾਂਗੇ ਗੁਰੂ ਦੇ ਘਰ ਦੀਆਂ ਬਾਤਾਂ ਕਰਾਂਗੇ ਆਪ ਉਹ ਭੈਣੇ ਗੱਲ ਮਿਲ ਹੈ ਅੰਕ ਸਹੇਲੜੀਆਂ ਹਾਂ ਮਿਲ ਕੇ ਕਰੇ ਹੈ ਕਹਾਣੀਆਂ ਸਮਰੱਥ ਕੰਤ ਗੀਆਂ ਉਹ ਸਮਰੱਥ ਵਾਹਿਗੁਰੂ ਪਰਮੇਸ਼ਰ ਜੀ ਦੇ ਗੁਣ ਗਾਇਨ ਕਰੀਏ ਰਲ ਕੇ ਤਾਂ ਹੀ ਫਾਇਦਾ ਮਿਲ ਬੈਠਣ ਦਾ ਸੋ ਪਿਆਰ ਵਾਲੇ ਜਿਹੜੇ ਉਡੀਕਦੇ ਰਹਿੰਦੇ ਆ ਤੇ ਇਹ ਰੌਣਕਾਂ ਤੇ ਲੱਗੀਆਂ ਹੀ ਨੇ ਹਰ ਥਾਂ ਤੇ ਕਿੰਨੇ ਗੁਰਦੁਆਰੇ ਨੇ ਹਰ ਗੁਰਦੁਆਰੇ 'ਚ ਸਵੇਰੇ ਸਤਸੰਗ ਹੁੰਦਾ ਹੈ ਕੀਰਤਨ ਹੁੰਦਾ ਹੈ ਬਹੁਤ ਗੁਰਦੁਆਰਿਆਂ 'ਚ ਆਸਾ ਜੀ ਦੀ ਵਾਰ ਲੱਗਦੀ ਹੈ ਸਵੇਰੇ ਥਾਂ ਥਾਂ 'ਤੇ ਕਿੰਨੇ ਕਿੰਨੇ ਕਰੋੜ ਖਰਚ ਕੇ ਆਪਾਂ ਗੁਰਦੁਆਰੇ ਬਣਾਏ ਆ ਜਿੰਨਾ ਮਰਜ਼ੀ ਰਸ ਲਓ ਸਦਾ ਦੀਵਾਲੀ ਸਾਧਕੀ ਅੱਠੇ ਪਹਿਰ ਬਸੰਤ ਲੋਕ ਬਸੰਤ ਉਡੀਕਦੇ ਆ ਪਰ ਭਜਨ ਕਰਨ ਵਾਲੇ ਵਾਸਤੇ ਤਾਂ ਸਦਾ ਹੀ ਬਸੰਤ ਜਿਹਦਾ ਮਨ ਖਿੜਿਆ ਹੋਇਆ ਉਹਨੇ ਹੋਰ ਨਹੀਂ ਖੇੜੇ ਚਾਹੀਦੇ ਉਹਨੂੰ ਕੁਛ ਜਿਹਦੇ ਅੰਦਰ ਗਿਆਨ ਦਾ ਦੀਵਾ ਜਗ ਜਾ ਉਹ ਦੀਵਾਲੀ ਵੀ ਨਹੀਂ ਉਡੀਕਦਾ ਬਾਹਰੋਂ ਦੀਵੇ ਜਗਣਗੇ ਆਪਾਂ ਵੇਖਦੇ ਹਾਂ ਹੁਣ ਦੀਵਾਲੀ ਲੰਘੀ ਹੈ ਅੰਦਰ ਗਿਆਨ ਦਾ ਦੀਵਾ ਜਗੇ ਫਿਰ ਆਨੰਦ ਹੈ ਨਾ ਅੰਦਰ ਪ੍ਰਕਾਸ਼ ਹੋ ਜਾਏ ਅੰਦਰ ਤੇ ਹਨੇਰਾ ਹੀ ਹੈ ਬਾਹਰ ਭਾਵੇਂ ਕਰੋੜਾਂ ਦੀਵੇ ਬਾਲ ਲਓ ਉਹਦਾ ਕੀ ਫਾਇਦਾ ਹੈ ਅੰਦਰ ਰੌਸ਼ਨੀ ਹੋ ਜਾਏ ਹੁੰਦੀ ਕਿਵੇਂ ਗਿਆਨ ਅੰਜਨ ਗੁਰਦੀ ਆ ਗਿਆਨ ਦਾ ਰੂਪੀ ਗਿਆਨ ਰੂਪੀ ਸੁਰਮਾ ਮਹਾਰਾਜ ਤੋਂ ਮਿਲਦਾ ਹੈ ਸਤਿਗੁਰਾਂ ਤੋਂ ਜਦੋਂ ਮਨੁੱਖ ਨੂੰ ਸੋਝੀ ਹੋ ਜਾਂਦੀ ਹੈ ਫਿਰ ਹਨੇਰੇ ਦੂਰ ਹੋ ਜਾਂਦੇ ਨੇ ਸਾਰੇ ਹੁਣ ਤੇ ਰੋਣੇ ਧੋਣੇ ਹੀ ਨੇ ਸਾਡੇ ਅਰਬਾਂ ਪਤੀ ਵੀ ਰੋਂਦੇ ਵੇ ਨੇ ਕਰੋੜਾਂ ਪਤੀ ਨੇ ਕਹਿੰਦੇ ਨੇ ਦਿਲ ਕਰਦਾ ਕੁਝ ਖਾ ਕੇ ਮਰ ਜਾ ਏਦਾਂ ਹੀ ਕਹਿੰਦੇ ਨੇ ਸਾਰੇ ਕੋਈ ਬੱਚਿਆਂ ਤੋਂ ਦੁਖੀ ਹੈ ਕੋਈ ਮਾਪਿਆਂ ਤੋਂ ਦੁਖੀ ਹੈ ਕੋਈ ਭੈਣਾਂ ਭਰਾਵਾਂ ਤੋਂ ਦੁਖੀ ਦੁਖੀ ਆਪਾਂ ਸਾਰੇ ਹੀ ਹਨੇਰਾ ਹੀ ਹੈ ਤੇ ਗਿਆਨ ਦਾ ਚਾਨਣ ਜਿੱਦਣ ਮਿਲ ਗਿਆ ਜਿੱਦਣ ਪਤਾ ਲੱਗ ਗਿਆ ਵੀ ਝੂਠਾ ਹੀ ਹੈ ਸਾਰਾ ਕੁਝ ਉਹ ਛੱਡ ਮਨਾ ਬਸ ਰਹੇਗਾ ਇੱਥੇ ਹੀ ਰੋਣੇ ਧੋਣੇ ਹੋ ਜਾਣਗੇ ਇੱਦਾਂ ਹੀ ਚੱਲਣਗੇ ਪਰ ਅਸੀਂ ਪਰਾਂ ਹੋ ਜਾਣਗੇ ਮਨ 'ਤੇ ਕੋਈ ਅਸਰ ਨਹੀਂ ਦੁੱਖ ਸੁੱਖ ਨਹੀਂ ਵਿਆਪਦੇ ਗੁਰਮੁਖਾਂ ਨੂੰ ਉਹ ਨਿਰਲੇਪ ਰਹਿੰਦੇ ਨੇ ਇਹਨਾਂ ਗੱਲਾਂ ਕਿਉਂਕਿ ਗਿਆਨ ਹੋ ਗਿਆ ਅਟੈਚਮੈਂਟ ਘਟਾ ਲਓ ਪਕੜ ਜਿਹੜੀ ਚੀਜ਼ ਨਾਲ ਮਨੁੱਖ ਜਿੰਨਾ ਅਟੈਚ ਹੈ ਜਦੋਂ ਜਾਏਗੀ ਤੇ ਦੁੱਖ ਹੋਏਗਾ ਤੇ ਗਿਆਨ ਜਦੋਂ ਹੋ ਜਾਂਦਾ ਫਿਰ ਅਟੈਚਮੈਂਟ ਘਟਦੀ ਹੈ
दुख आपे घट जाता हूँ। चोरी अपने होंगी है तो असं रोने गुआढ़ी की कई चोरी हो गई असं कदे नहीं रोते माड़ा जब चोरी हुई है कई बार तो खुश ही होंगे भी चंगा हो गया। अच्छा अपनी चोरी से क्यों दुखी है क्योंकि साड़ियां चीजां नाल असीं जुड़े हुए हैं। जे जुड़े नहीं ना होवांगे तो इदा होएगा जिवें गुआढ़ी दे चोरी हुई है इदां ही सौ जाएंगे खुश हो गए कोई नहीं ये तो चलता ही रहना होर आ जाएगा। हुण 10 रुपये भी डिग देने ते रोण लग पे ने असीं 10 रुपये भी डिग दे ते परेशान हो जाने। असल विच अटैचमेंट ही है ना साड़ी ते ज्ञान दा अंजन जदों मिल जाना है सुरमा ज्ञान दा मन्ने ने अखां च पा लेना है गल बन जाएगी फिर समझ आ जानी है भी ये चलता ही रहना है। दुख ते सुख ते व्यापते रहे ने जिन्हों शरीर मिलया है उन्हों दुख सुख ते मिलेगा शरीर का धर्म है दुख ते सुख। शरीर भावें ऋषिया मुनिया मिलया पैगंबरां मिलया शरीर भावें गुरुआं भी मिलया दुख सुख ते उन्होंने भी आए पर साडे गुरु साहिबाना ने सानू प्रैक्टिकली यही समझाया ना कि रह घर विच ही रह बच्चों विच ही रह परिवार विच ही काम कार इदां ही करी चल पर जुड़ना इन्हां चीज़ां नाल जिन्ना जुड़ेगा उन्ना ही दुखी होएगा। इदां दा इतिहास भी है कि घर विच भाई भिखारी दे घर विच विआह सी बच्चे दा ते ओह तप्पड़ स्यों रहा सी बैठणगे लोक आके वो तप्पड़ स्यों रहा सी उन्हूं पता सी कि मेरे बच्चे ने मर जाना है अर्थी का समान तैयार कर रहा सी नाले व्याह सी घर विच उसे बच्चे का इतिहास दसदा कि मरिया भी वह बच्चा पर उन्हूं कोई लेप नहीं जिहड़ा सिख उन्हूं वेखण गया सी उन्हें आख्या तू महाराज नूं आख लैंदा मर बदल दे कहिंदा इह कादी सिखी बदल दे सिख ते उह जिहड़ा भाणे च चले रजा च चल दरख्त कदे अड़दा है जिधर हवा चुकांदी है चुक जांदा जिद्दण अड़ेगा उद्दण ही वड्डिया जाएगा पट्टिया जाएगा जिन्ने अड़ांगे उन्ने दुखी होवांगे। मैं अर्ज करदा रहिंदा इक है तैरना इक है तिरना। तैरना की है जोर लाना जिधरों पानी आ रहा उधर नूं जाओ है तैरना ते तिरना किहनूं कहिंदे ने जिधर पानी ले जा रहा बस तुरे चलो वह तिरना ते जेड़ा बंदा नहर च तिरेगा वह आनंद लेगा जेड़ा तैरेगा वह पानी ने उन्हें बस 50 फुट जाएगा तो थका देना बिल्कुल ही थक जाएगा। जेड़ा उल्ट चलने की कोशिश करता है वह जिंदगी च थकावट वह मरझाया होया तो जेड़ा जिधर नूं लई जांदा उधर नूं तुरिया चले बस पानी रजा सहज अवस्था इसे कहते हैं जो हो रहा है एक्सैप्ट करो उन्हों प्रवान करो उन्हों खिड़े मथे प्रवान करो यह सहज सहज मन हमेशा आनंद च रहे संसार तो इदा ही चलता रहा चलता रहेगा। सो महाराज मेहर करते हैं जदों ज्ञान हो जाए ज्ञान अंजन गुर दिया अज्ञान अंधेर विनाश अज्ञानता का हनेरा दूर हो गया हर कृपा ते संत भेटिया नानक मन प्रकाश हिरदे च प्रकाश गुरमुखां दी संगत करके रंगियां दी संगत विचों रंग चढ़ जाना। एक दीवा जगया वह करोड़ां नूं जगा सकता है एक दीवा जगया उहदे तों करोड़ां अरबां जगा लो पावे। इस करके संगत कीते बिना गल नहीं बन सकती संगत विच आ के ही मन नूं रंगत चढ़दी है। सो जिवें जिवें संगत विच आउंदे आ सतगुरां नाल नेड़ता बनेगी उवें संसारी अटैचमेंट जिहड़ी है ना पकड़ वह घट जाएगी। आप जिवें जिवें वधदे जावांगे महाराज वल उवें उवें उधरों घटते जाएंगे। एक दिन ऐसा भी आ जाता कहिंदे शरीर की भी अटैचमेंट नहीं रहिंदी पदार्थां दी ते छड्डो घर दी छड्डो आ जिहड़ा शरीर है ना यह भी बोझ लगता है भी इन्हू क्यों चुकी फिरने महासमाधि हो गई सदा ले पंज तत्त पंजां विच मिल जाण शरीर भी बोझ लगन लग पैंदा है यह अवस्था बन जाती भजन करने वाले। जिवें आपां हेमकुंड साहब जाने हेमकुंड साहब
ਤੁਹਾਡੇ ਚ ਬੜੇ ਗਏ ਹੋਣੇ ਨੇ ਜਾਂਦੀ ਸੰਗਤ ਯਾਤਰਾ ਯਾਤਰਾ ਜਾਣਾ ਕੋਈ ਮਾੜੀ ਗੱਲ ਨਹੀਂ ਬੜੀ ਚੰਗੀ ਗੱਲ ਹੈ ਪਰ ਉੱਥੇ ਜਾ ਕੇ ਕੁਝ ਖੱਟੀਏ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਜਾਂ ਨਾਮ ਪੱਲੇ ਬੰਨਿਆ ਤਾਂ ਹੀ ਫਾਇਦਾ ਹੈ ਤੀਰਥਾਂ ਤੇ ਜਾਣ ਤੂੰ ਉਸ ਤੀਰਥ ਤੇ ਨਹਾ ਕੇ ਆਵੇਂ ਫਿਰ ਆਪਣੇ ਅੰਦਰ ਵਾਲੇ ਤੀਰਥ ਵਿੱਚ ਇਸ਼ਨਾਨ ਕਰੇ ਅੰਦਰ ਵਾਲਾ ਤੀਰਥ ਕਿਹੜਾ ਹੈ ਮਨ ਮੰਦਰ ਤਨ ਵੇਸ ਕਲੰਦਰ ਸਾਰੇ ਬੋਲੋ ਸਭ ਨੂੰ ਆਉਂਦੀ ਪੰਗਤੀ ਮਨ ਮੰਦਰ ਤਨ ਵੇਸ ਕਲੰਦਰ ਘੱਟ ਹੀ ਤੀਰਥ ਨਾਵਾਂ ਅੰਦਰ ਵਾਲੇ ਤੀਰਥ ਘੱਟ ਹੀ ਤੀਰਥ ਉਹ ਤੀਰਥ ਤੇ ਜਾਏ ਫਿਰ ਅੰਦਰ ਵਾਲਾ ਤੀਰਥ ਪ੍ਰਗਟ ਕਰੇ ਤਾਂ ਫਾਇਦਾ ਮਨ ਮੰਦਰ ਤਨ ਵੇ ਗੱਜ ਕੇ ਜੀ ਘੱਟ ਹੀ ਤੀਰਥ ਨਾਵਾਂ ਇੱਕ ਸ਼ਬਦ ਮੇਰੇ ਪ੍ਰਾਣ ਬਸ ਹੈ ਇੱਕ ਸ਼ਬਦ ਮੇਰੇ ਪ੍ਰਾਣ ਬਸ ਹੈ ਜੀ ਬਹੁੜ ਜਨਮ ਨਾ ਆਵਾਂ ਪ੍ਰਾਣਾਂ ਚ ਵਸ ਜਾਏ ਹੁਣ ਤੇ ਆਪਾਂ ਜੀਵ ਨਾਲ ਬੋਲਣੇ ਆ ਨਾ ਵਾਹਿਗੁਰੂ ਆਪਾਂ ਕਹਿੰਦੇ ਨਾ ਵਾਹਿਗੁਰੂ ਵਾਹਿਗੁਰੂ ਕਹਿੰਦੇ ਜਦੋਂ ਪ੍ਰਾਣਾਂ ਚ ਵਸ ਜਾਏ ਨਾ ਫਿਰ ਆਪੇ ਚੱਲਦਾ ਜਦੋਂ ਸਾਹ ਚੱਲੇਗਾ ਸਿਮਰਨ ਵੀ ਚੱਲੇਗਾ ਸਿਮਰਨ ਜਦੋਂ ਸਾਹਾਂ ਵਿੱਚ ਪ੍ਰਵੇਸ਼ ਕਰ ਜਾਂਦਾ ਨਾ ਕਰਦਾ ਕਿਵੇਂ ਹੈ ਜਿਵੇਂ ਆਪਾਂ ਹੁਣ ਕਰਦੇ ਸੀ ਵਾਹਿਗੁਰੂ ਵਾਹਿਗੁਰੂ ਇਦਾਂ ਹੀ ਆਦਤਾਂ ਪੱਕਦੀਆਂ ਨੇ ਮੈਂ ਕਰਜ਼ ਕੀਤੀ ਸੀ ਸ਼ਾਇਦ ਦਿੜ ਪਏ ਵੀ ਕਿ ਗੁਰਮੁਖੋ ਕਈ ਲੋਕ ਨਾ ਇੱਦਾਂ ਆਪਾਂ ਜਦੋਂ ਕਰਨੇ ਆ ਸਾਰੇ ਵਾਹਿਗੁਰੂ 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 ਤੇ ਕਈ ਬੜੇ ਕਿੰਤੂ ਪਰੰਤੂ ਵੀ ਕਰਨ ਵਾਲੇ ਇਹਦਾ ਕੀ ਫਾਇਦਾ ਜੀ ਤੇ ਤੋਤਾ ਰਟਣ ਇੱਦਾਂ ਦੇ ਕਈ ਲੇਖ ਵੀ ਲਿਖਦੇ ਨੇ ਵੀ ਤੋਤਾ ਰਟਣ ਦਾ ਕੋਈ ਫਾਇਦਾ ਨਹੀਂ ਜਪਜੀ ਸਾਹਿਬ ਇੱਕ ਕਰ ਲਓ ਜਪਜੀ ਸਾਹਿਬ ਵੀ ਕਿਉਂ ਕਰਦੇ ਚੌਪਈ ਸਾਹਿਬ ਇੱਕ ਕਰ ਲਓ ਬਹੁਤੇ ਚੌਪਈ ਸਾਹਿਬ ਦਾ ਕਰਨ ਨਾਲ ਕੀ ਫਰਕ ਪੈ ਜਾਂਦਾ ਵਾਹਿਗੁਰੂ ਇੱਕ ਵਾਰੀ ਕਹਿ ਲਓ ਬਸ ਵਾਰ ਵਾਰ ਵਾਹਿਗੁਰੂ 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 ਕਰਨ ਦਾ ਕੀ ਮਤਲਬ ਇੱਦਾਂ ਕਹਿੰਦੇ ਨੇ ਕਈ ਪਹਿਲੀ ਗੱਲ ਤੇ ਹੈ ਕਿ ਅਸੀਂ ਕਿਸੇ ਲੇਖਕਾਂ ਦੀ ਨਹੀਂ ਮੰਨਣੀ ਅਸੀਂ ਕਿਸੇ ਬੰਦਿਆਂ ਪ੍ਰਚਾਰਕਾਂ ਦੀ ਨਹੀਂ ਮੰਨਣੀ ਅਸੀਂ ਮੰਨਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਤੇ ਸੱਚੇ ਪਾਤਸ਼ਾਹ ਤੇ ਕਹਿੰਦੇ ਨੇ ਸਾਸ ਸਾਸ ਸਮਾਲੇ ਹਰੇਕ ਸਾਹ ਨਾਲ ਜਪ ਅਸੀਂ ਗੁਰੂ ਦੀ ਮੰਨਾਂਗੇ ਰਸਨਾ ਤੋਂ ਜਪਣਾ ਸਾਰ ਰਸਨਾ ਧਨ ਧਨ ਹੈ ਮੇਰੀ ਜਿੰਦੜੀਏ ਗੁਣ ਗਾਵੇ ਹਰ ਪ੍ਰਭ ਕੇਰੇ ਰਾਮ ਉਹਦੇ ਗੁਣ ਗਾਏ ਜਿਹੜੀ ਜੀ ਗੁੰਦੀ ਰਹੇ ਹਰ ਵੇਲੇ ਗਾਏ ਜਿੰਨਾ ਸਾਸ ਗਰਾਸ ਨਾ ਵਿਸਰਹਿ ਹਰ ਨਾਮਾ ਮਨ ਮੰਤ ਧਨ ਸੇ ਸਹੀ ਨਾਨਕ ਪੂਰਨ ਸੋਈ ਉਹ ਸੰਤ ਹੈ ਜਿਹਨੂੰ ਸਾਸ ਗਰਾਸ ਜਪਦਾ ਜਿਹੜਾ ਤੁਹਾਡੇ ਵਿੱਚ ਫਿਰ ਕਈ ਸੋਚਣਗੇ ਫਿਰ ਇਹ ਤੇ ਫਿਰ ਸਾਸ ਗਰਾਸ ਜਪਦੇ ਹੋਣਗੇ ਜਿਹੜੇ ਸੰਤ ਨੇ ਪਦਵੀ ਗੁਰਸਿੱਖ ਦੀ ਵੀ ਓਡੀ ਵੱਡੀ ਹੋਈ ਹੈ ਸਤਿਗੁਰੂ ਕਹਿੰਦੇ ਨੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਪਾਵੇ ਗੁਰੂ ਨੂੰ ਉਹੀ ਗੁਰਸਿੱਖ ਚੰਗਾ ਲੱਗਦਾ ਜਿਹੜਾ ਸਾਸ ਗਰਾਸ ਜਪਦਾ ਹੈ ਤੇ ਸੰਤ ਵੀ ਉਹੀ ਹੈ ਜਿਹੜਾ ਸਾਸ ਗਰਾਸ ਜਪਦਾ ਤੇ ਗੱਲ ਤੇ ਫਿਰ ਇੱਕੋ ਹੀ ਹੋ ਗਈ ਪਰਚੇ ਤੇ ਦੋਵਾਂ ਤੇ ਇੱਕੋ ਹੀ ਨੇ ਅਸੀਂ ਬਚ ਨਹੀਂ ਸਕਦੇ ਇਹ ਕਹਿ ਕੇ ਵੀ ਅਸੀਂ ਤੇ ਜਿਨ ਅਸੀਂ ਤੇ ਸਿੱਖ ਹਾਂ ਜੀ ਅਸੀਂ ਤੇ ਸੰਤ ਨਹੀਂ ਆਪਣੇ ਆਪ ਨੂੰ ਬਣਦੇ ਮੈਂ ਅਰਜ਼ ਬੜੀ ਵਾਰੀ ਕੀਤੀ ਹੈ ਜਿਹੜਾ ਬੱਚਾ ਸਕੂਲ ਪੜ੍ਹਨ ਜਾ ਰਿਹਾ ਹੈ ਉਹ ਸਟੂਡੈਂਟ ਹੈ ਉਹ ਵਿਦਿਆਰਥੀ ਪਹਿਲੀ ਵਾਲਾ ਬੱਚਾ ਵੀ ਕੌਣ ਜਾ ਰਿਹਾ ਬਈ ਸਟੂਡੈਂਟ ਵਿਦਿਆਰਥੀ ਇਹੀ ਕਹਿੰਦੇ ਨਾ ਆਪਾਂ ਤੇ ਜਿਹੜਾ ਐਮ ਏ ਚ ਪੜ੍ਹਨ ਜਾ ਰਿਹਾ ਉਹ ਕੌਣ ਹੈ ਉਹ ਵੀ ਸਟੂਡੈਂਟ ਉਹ ਵੀ ਵਿਦਿਆਰਥੀ ਹੁਣ ਐਮ ਏ ਵਾਲਾ ਜੇ ਪਹਿਲੀ ਵਾਲੇ ਨਾਲ ਲੜ ਪਵੇ ਵੀ ਮੈਨੂੰ ਤੇ ਹੋ ਗਏ 18 ਸਾਲ ਜਾਂਦੇ ਨੂੰ ਤੇ ਤੈਨੂੰ ਹੁਣੇ ਸਟੂਡੈਂਟ ਤੂੰ ਕੱਲ ਚੁੱਕੇ ਬਸਤਾ ਚੁੱਕ ਕੇ ਤੁਰਿਆ ਤੂੰ ਕਿਵੇਂ ਵਿਦਿਆਰਥੀ ਬਣ ਗਿਆ ਮੈਂ 18 ਸਾਲਾਂ ਦਾ ਜਾਣਾ ਮੈਂ ਵੀ ਸਟੂਡੈਂਟ ਤੂੰ ਵੀ ਸਟੂਡੈਂਟ
पर नहीं, मेरी गल सुनो प्यार नाल, जेड़ा भी सच दे राह ते तुरिया है वो संत है, वो गुरसिख है, वो सेवक है, वो साधु है, जेड़ा साधना करता है। जे भावें करी वाहिगुरु कहे ते भावें सवास सवास कहे, हुण इह ते महाराज जाणदे ने भी पहली च है कि एमए च है, पर है हरेक ही साधु जेड़ा इधर तुरिया। कॉम्युनिस्ट नहीं, जेड़ा कॉम्युनिस्ट माइंडड जेड़े बंदे हन वो नहीं, जेड़ा पंज मिंट वाहिगुरु कहिंदा है वो भी इस राह ते तुरिया ते है साधना वाले राह ते। असी कहांगे भी इस रास्ते तुरिया पहली दा, भावें ज्ञान अजे कुछ नहीं, पर असी कहने भी विद्यार्थी जा रहे पढ़ने लई ते तुरिया है, ते एक दिन एमए च भी चलिया जाएगा। ये पदवियां ने ना जिहड़ियां सिख दी, सेवक दी, संत दी, साधु दी, जन, ये सारियां पदवियां ते बड़ियां वड्डियां ने। आपां सारे अरदास करिया करिए भी महाराज सानू लोग गुरसिख कहिंदे आ, सानू संत कहिंदे आ, सानू साधु कहिंदे आ, ते सतगुरु जी मरण तो पहला पहला असी बन भी जाइए, मरण तो पहला पहला बन भी जाइए। ये पदवियां ते सारियां ही वड्डियां वड्डियां ने, सब वड्डियां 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 पदवियां। इस करके मैं अर्ज करता सा, मैं दिल पे भी कहा सी के बार बार आप जपने, महाराज कहिंदे जे नहीं जपदा रसना ना जपै नाम, तिल तिल कर कटिए। इहो जी जीबां नूं तिल तिल करके कट देना चाहीदा जिहड़ी नाम नहीं जपदी, जिहड़े भजन नहीं करदे उहनां दी बाबत की आख्या, फरीदा तिन्ना मुख डरावने जिन्ना वसारे उहन नाओ, इत्थे दुख घनेरिया अग्गै ठौर ना था। जिन्हां नूं नाम विसरिया होया है उहनां नूं इत्थे भी दुखी रहणगे ते थां अग्गे जाके भी नहीं मिलदे। बाबा फरीद साहब कहिंदे ने लख सोने बने फिरन अपने आप नूं, पर उन्हां दा कदे मोह नहीं आएगा, वो कदे प्यारे नहीं लगणगे। राणा साहिब वाले महापुरख पढ़दे हुंदे सी, बिना नाम तों डराउणा तेरा मुख वै, बिना नाम तों डराउणा तेरा मुख वै, थां उन्हां नूं अगे जाके भी नहीं मिलना। ते संगते बार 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 क्यों जपने आ, वाहिगुरु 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 जीव नाल जदों करने आ फिर अपने आप सवासा च प्रवेश करदा है, फिर रोम रोम विच प्रवेश करदा है। हुण सत वजे आ ना कहिंदे आ हाए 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 कहिंदे आ, जिहड़ा वाहिगुरु करता है घंटा सवेरे लांदा ना, एकदम जो कुछ होएगा वाहिगुरु करे, उन्हूं आदत पै जाती है, सुभाव बन जाता। हुण कोई तुहानूं पुछे
ਵੀ ਦੱਸ ਬਈ 12 ਤੇ 12 ਤੇ 12 ਤੇ 12 ਤੇ 12 ਕਿੰਨੇ ਹੁੰਦੇ ਨੇ ਆਪਾਂ ਜੋੜ ਲਾਣ ਲੱਗ ਜਾਾਂਗੇ ਵੀ 12 ਦੇ ਵਿੱਚ 12 24 ਬਣ ਗਏ ਫਿਰ 12 36 ਬਣ ਗਏ ਇਦਾਂ ਅੱਛਾ ਜੇ ਪਹਾੜਾ ਪੜਿਆ ਤੂੰ ਬਚਪਨ ਚ 20-30 ਸਾਲ ਪਹਿਲਾਂ ਪ੍ਰਾਇਮਰੀ ਚ ਪੜ੍ਹਦੇ ਰਹੇ ਨਾ ਬੱਚੇ ਤੇ ਜੇ ਉਦੋਂ ਵਾਂਗੂ ਪਹਾੜੇ ਵੱਲ ਲੈ ਜਾਏ ਆਪਣੀ ਸੁਰਤ ਅੱਖਾਂ ਬੰਦ ਕਰਕੇ ਵੀ ਇੱਕ 12 ਇੱਕ 12 12 ਦੂਣਾ 24 12 3 36 12 4 48 12 5 60 ਰੱਟਾ ਲਾਇਆ ਸੀ ਨਾ ਉਦੋਂ ਉਦੋਂ ਤੋਤਾ ਰੱਟ ਨਹੀਂ ਕਰਦੇ ਸੀ ਆਪਾਂ ਇੱਕ ਦੂਣੀ ਦੂਣੀ ਦੋ ਦੂਣੀ ਚਾਰ ਇਦਾਂ ਕਰਦੇ ਸੀ ਨਾ ਸਕੂਲਾਂ 'ਚ ਫਿਰ ਉਹ ਰੱਟਾ ਲਾਇਆ ਅੱਜ ਤੱਕ ਚੇਤਾ ਹੈ ਆਖੋ ਸਤਨਾਮ ਰੱਟਾ ਹੀ ਸੀ ਹੋਰ ਕੀ ਸੀ ਰੱਟਾ ਹੀ ਸੀ ਬਾਰ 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 ਜਿਹੜੀ ਚੀਜ਼ ਨੂੰ ਜਪਨੇ ਆ ਦੁਹਰਾਉਂਦਾ ਹੈ ਬੱਚਾ ਉਹਦੇ ਚਿੱਤ 'ਚ ਬਹਿ ਜਾਂਦੀ ਹੈ ਉਦੋਂ ਤੇ ਨਾਲੇ ਹੈ 6-7 ਸਾਲਾਂ ਦੇ ਹੋਵਾਂਗੇ ਹੁਣ ਤੇ 20-20 30-30 40-40 ਸਾਲ ਦੇ ਹੁਣ ਵਸੇਗਾ ਨਹੀਂ ਅੰਦਰ ਫਿਰ ਜਦੋਂ ਵਾਹਿਗੁਰੂ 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 ਕਰਾਂਗੇ ਤੇ ਵਾਹਿਗੁਰੂ ਵਾਹਿਗੁਰੂ ਫਿਰ ਆਪੇ ਵੀ ਚੱਲਦਾ ਫਿਰ ਕਰਨਾ ਨਹੀਂ ਪੈਣਾ ਫਿਰ ਹੋਏਗਾ ਸਿਮਰਨ ਹੁਣ ਤੇ ਕਰਨੇ ਆ ਫਿਰ ਆਪੇ ਚੱਲੇਗਾ ਫਿਰ ਉਹ ਤੇ ਆਨੰਦ ਹੀ ਵੱਖਰਾ ਹੈ ਉਹਦੀ ਤੇ ਮਸਤੀ ਵੱਖਰੀ ਉਹਦਾ ਤੇ ਖੇੜਾ ਹੀ ਵੱਖਰਾ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਪਾਇਆ ਪੁਆ ਆਪਾਂ ਕੀ ਆਪਾਂ ਤੇ ਐਵੇਂ ਕਹੀ ਜਾਂਦੇ ਪਰ ਫਿਰ ਅਸਲੀ ਉਦੋਂ ਕਵਾਂਗੇ ਅੰਦਰੋਂ ਵੀ ਪਾਇਆ ਕੁਛ ਆਨੰਦ ਆਇਆ ਕੁਛ ਸਤਿਗੁਰੂ ਮੈਂ ਪਾਇਆ ਉਹ ਤੇ ਆਨੰਦ ਹੀ ਵੱਖਰਾ ਇਸ ਕਰਕੇ ਸੰਗਤੇ ਜਿਨ੍ਹਾਂ ਨੂੰ ਕੁਝ ਪ੍ਰਾਪਤੀ ਹੋ ਜਾਏ ਜਿਹੜੇ ਸਰਾਹ ਤੇ ਤੁਰ ਪੈਣ ਫਿਰ ਉਹ ਛੱਡ ਨਹੀਂ ਸਕਦੇ ਵੱਡੇ ਜਾਣ ਭਾਵੇਂ ਕੱਟੇ ਜਾਣ ਅਸੀਂ ਕਿੰਨੀ ਵਾਰੀ ਹੁਣ ਆਪਾਂ ਅੰਮ੍ਰਿਤ ਸੰਚਾਰ ਇੱਥੇ ਵੀ ਕਰਾਇਆ ਹੈ ਹੋਰ ਵੀ ਹੁੰਦੇ ਨੇ ਪੱਕਾ ਉਹ ਰਹੇਗਾ ਜਿਹੜਾ ਸਤਸੰਗੀ ਹੈ ਔਰ ਨਿਤਨੇਮ ਕਰਦਾ ਹੈ ਨਿਤਨੇਮੀ ਨੂੰ ਤੇ ਪੂਰੀਆਂ ਪੂਰੀਆਂ ਕਰਕੇ ਕੱਟ ਦਿਓ ਜੇ ਪੱਕਾ ਨਿਤਨੇਮੀ ਹੈ ਉਹ ਨਹੀਂ ਟੁੱਟਦਾ ਭਜਨ ਚ ਬਹਿਣ ਵਾਲਾ ਨਹੀਂ ਟੁੱਟਦਾ ਜਿਹਨੇ ਬਸ ਕੱਲੀ ਕਿਰਪਾਨ ਪਾਈ ਸੀ ਨਾ ਕਦੇ ਗੁਰਦੁਆਰੇ ਗਿਆ ਬਿਨਾਂ ਮੂੰਹ ਧੋਤਿਆਂ ਚਾਹ ਪੀ ਲੈਂਦਾ ਤੇ ਉਹ ਤੇ ਟੁੱਟੇ ਗਈ ਰੂਹ ਪਹਿਲਾਂ ਹੀ ਟੁੱਟਿਆ ਪਿਆ ਉਹ ਤੇ ਬਹਾਨਾ ਮਾੜਾ ਜਿਹਾ ਬਣੇ ਟੁੱਟ ਜਾਏਗਾ ਬਾਣੀ ਜਿਹੜੇ ਪੜ੍ਹਦੇ ਨੇ ਜਿਹੜੇ ਰੋਜ਼ ਸਿਮਰਨ ਵਿੱਚ ਬਹਿੰਦੇ ਨੇ ਭਜਨ ਵਿੱਚ ਬਹਿੰਦੇ ਨੇ ਉਹਨਾਂ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਤੋੜ ਸਕਦੀ ਸਾਡਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿੰਨੇ ਕਿੰਨੇ ਕਮਾਈਆਂ ਵਾਲੇ ਗੁਰਸਿੱਖ ਹੋਏ 1746 ਈਸਵੀ ਵਿੱਚ ਭਾਈ ਸੁਵੇਗ ਸਿੰਘ ਸ਼ਹਿਬਾਜ਼ ਸਿੰਘ ਨੂੰ ਸ਼ਹੀਦ ਕੀਤਾ ਸੀ ਦੋ ਪਿਓ ਪੁੱਤਰ ਕਲਗੀਧਰ ਸੱਚੇ ਪਾਤਸ਼ਾਹ 1708 ਵਿੱਚ ਸੱਚਖੰਡ ਗਏ ਆ 41 ਸਾਲ 9 ਮਹੀਨੇ 13 ਦਿਨ ਦੀ ਆਯੂ ਸਰੀਰਕ ਉਮਰ 41 ਸਾਲ 9 ਮਹੀਨੇ 13 ਦਿਨ 42 ਦੇ ਪੂਰੇ ਨਹੀਂ ਸੀ ਹੋਏ ਸੱਚਖੰਡ ਚਲੇ ਗਏ ਕਮਾਲ ਦੀ ਗੱਲ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇੰਨੇ ਕੁ ਸਮੇਂ 'ਚ ਜੋ ਕਰ ਗਏ ਉਹਦੀ ਕੋਈ ਹੋਰ ਮਿਸਾਲ ਨਹੀਂ ਮਿਲਦੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇੰਨੇ ਕੁ ਸਮੇਂ 'ਚ ਸਭ ਤੋਂ ਵੱਡੀ ਗੱਲ ਸਤਿਗੁਰਾਂ ਨੇ ਜੋ ਕੀਤੀ ਉਹ ਹੈ ਖਾਲਸੇ ਦੀ ਸਿਰਜਣਾ ਖਾਲਸੇ ਦਾ ਅਸਲੀ ਸਰੂਪ ਤੇ ਅੱਜ ਸਾਨੂੰ ਵੇਖਣ ਨੂੰ ਹੀ ਨਹੀਂ ਮਿਲਦਾ ਭਾਵੇਂ ਨਾਂ ਨਾਲ ਜਿਹੜਾ ਮਰਜ਼ੀ ਖਾਲਸਾ ਲਿਖੀ ਜਾਏ ਪਰ ਅਸਲੀ ਸਰੂਪ ਹੈ ਨਾ ਜਿਹੜਾ ਖਾਲਸੇ ਦਾ ਉਹ ਹੁਣ ਵੇਖਣ ਨੂੰ ਨਹੀਂ ਮਿਲਦਾ ਖਾਲਸਾ ਸਜਾਇਆ ਸੀ ਗਰੀਬ ਦੀ ਰੱਖਿਆ ਵਾਸਤੇ ਖਾਲਸਾ ਇਦਾਂ ਦਾ ਬਣਾਇਆ ਜਿਹੜਾ ਸੰਤ ਵੀ ਤੇ ਸਿਪਾਹੀ ਵੀ ਜਿਹਦੇ ਚੋਂ ਦੋਵੇਂ ਗੱਲਾਂ ਦਿਸਦੀਆਂ ਸੀ ਪਹਿਲੇ ਰਿਸ਼ੀਆਂ ਨੇ ਵੱਡੇ ਵੱਡੇ ਜੱਗ ਕਰਨੇ ਆਨੰਦਪੁਰ ਸਾਹਿਬ 300 ਸਾਲੇ ਵੇਲੇ ਸਵਾਮੀ ਪਰਮਾਨੰਦ ਬੋਲੇ ਸੀ ਮੈਂ ਉਹਨਾਂ ਦਾ ਬੋਲਿਆ ਸੁਣਿਆ ਹੈ ਉਹਨਾਂ ਨੇ ਅੱਧਾ ਘੰਟਾ ਕਿਹਾ ਸੀ ਸਵਾਮੀ ਪਰਮਾਨੰਦ ਈਸਾਈ ਹਿੰਦੂ ਧਰਮ ਦੇ ਕਾਫੀ ਵੱਡੇ ਮਹਾਤਮਾ ਨੇ ਸਾਰੇ ਹਿੰਦੂਇਜ਼ਮ ਵੱਲੋਂ ਸਵਾਮੀ ਜੀ ਨੂੰ ਕੱਲਿਆ ਸੀ ਕਿ 300 ਸਾਲੇ ਤੇ ਸਿੱਖਾਂ ਨੂੰ ਵਧਾਈ ਦੇ ਕੇ ਆਓ ਮੁਸਲਮਾਨ ਵੀ ਆਏ ਸੀ ਉਹਨਾਂ ਨੂੰ ਉਹਨਾਂ ਵੱਲੋਂ ਵੀ ਇੱਕ ਵੀ 300 ਸਾਲਾ ਖਾਲਸੇ ਦਾ ਸਿਰਜਣਾ ਦਿਵਸ ਆ ਰਿਹਾ ਵਧਾਈ ਦੇ ਕੇ ਆਓ ਹਿੰਦੂਆਂ ਵਿੱਚੋਂ ਫਿਰ ਪਰਮਾਨੰਦ ਸਵਾਮੀ ਨੂੰ ਕੱਲਿਆ ਸੀ
आनंदपुर साहब की धरती से भी तुसी जाओ ते साडे वालों सारे हिंदुआं वालों बधाई दे के आयो। स्वामी परमानंद जो आए उन्होंने स्टेज ते खलो के ये गल आखी, कहिंदे मैं अपने धर्म की कसम खा के कहिंदा, धर्म की कसम खाधी स्टेज ते उन्हें, मैं अपने धर्म की कसम खा के कहिंदा भी गुरु गोबिंद सिंह वर्गा गुरु होर नहीं कोई दुनिया च। वो कहिंदे ने कि जे भारत वर्ष ये भारत हिंदुस्तान अगर कलगीधर सच्चे पातशाह दे सिद्धांतां नूं सारी मनुखता लागू कर लवे, जे भारत के सारे लोग गुरु गोबिंद सिंह की सोच से चलते तो इस भारत का नक्शा ही कुछ होर होना। कलगीधर ने दोवें रूप दिते आ सिख। पहला की हुंदा सी, जेडे ऋषि सन ना भजन करन वाले, एक संत सन महात्मा, एक आम गृहस्थी लोग। हुण संत ऋषियां ऋषि जेडे आश्रमां च रह के तप करदे सी, जदों फिर उन्हां नूं कोई आके तंग करदा सी, इदां लिखिआ वी राक्षसां ने तंग करना ते संतां ने जाके सिपाहियां नूं सिपाहियां दे तरले कढणे, साडा आश्रम बचाओ सानू परेशानी है। फिर संत नूं सिपाहियां कोल जाणा पैंदा सी ते सिपाही सब जिहड़े ओह जंग कर करके फिर जदों उन्हां दा मन अशांत हो जांदा सी, कट वट होण तों बाद मन अशांत हुंदा सी ते ओह संतां कोल आउंदे सी, बाबा जी शांति बख्शो। ते कलगीधर ने ऐसा खालसा साजिया, महाराज जी आखण लगे सवेरे जदों चौंकड़ा मार के बैठ के भजन करे उदों तू संत लगे, ते जदों श्री साहब पा के घरों बाहर तुरे उदों तू सिपाही लगे। संत भी अधूरा है, उन्हूं सिपाहियां कोल जाना पैंदा है, ते सिपाही भी अधूरा है, उन्हूं संतां दी शरण लैनी पैंदी है। महाराज कहिंदे दोवें अधूरे आ, तू इदां दा बण वी सिपाही भी तू ही होवे ते संत भी तू ही होवे। आखो सतनाम, वी सवेरे तू चौंकड़ा मार के बैठे ते शांत अपना मन बाणी नाल कर लै, ते जदों श्री साहब पा के घरों तुरे ते अपनी रक्षा भी आपे ही कर ले, भावें तू संत दे पैर फड़े ते भावें सिपाही दे फड़े, ते मथाजी ते हो गई ना, तरले ते कढेगा ही, भावें वड्डे सिपाही कोल जाएगा बचा मैनू मेरे च इन्नी ताकत नहीं, ते भावें संत कोल जाएगा मेरा मन मेरे वस विच नहीं, मेरे मन नू कंट्रोल करो, मेरे मन नू शांत करो, सिपाहियां नू कहेगा मेरे तन की रक्षा करो, संतां नू कहेगा मेरे मन की रक्षा करो। महाराज कहिंदे ने असली ते कोई ही मिलेगा, नकली मिलणगे अगे नालों ज्यादा दुखी हो जाएंगे। इहदे नालों चंगा कि तू आप ही संत होवें, तू आप ही सिपाही होवें। खालसा इदां दा है जिहड़ा संत भी है ते सिपाही भी है, किसे दी मुथाजी नहीं सिख नूं, हर पक्ष तों गुरु दा सिख संपूर्ण बनाया माया पूरा, कोई घाट नहीं छड्डी। कलगीधर जी ओह गल वखरी है वी आपां सिधांतां ते पहरा नहीं दित्ता, इसे करके रोलदे फिरने। जो साडे गुरु साहिबाना ने सानू मर्यादा दित्ती सी, जो सिधांत दिते सन, उन्हां ते आपां पहरा नहीं दिता, ते दुखी भी इसे करके ही हैं, रोने भी तां ही हैं। धन गुरु गोबिंद सिंह सच्चे पातशाह दा जो हुक्म सी, पीवो पहल खंड धार होए जन्म सुहेला, ठंडे दा अमृत छक अमृतधारी हो सिंह सज। उहदे तों आपां कन्नी कतराने आ, जे अमृत छक लैने आ फिर नितनेम करन नूं मन नहीं करदा, पांच मिनट भी चौंकड़ा मार के बैठ के भजन नूं दिल नहीं करदा, पर जेडे बहिंदे रहे आ एक घुट पी के तेरे बाटे चो प्रेम वाला, घूर घूर मौत नूं डरावे तेरा खालसा। उहदे इदां दा खालसा सी, एक मुठ खा के तेरे लंगरां चो छोलियां दी हाथियां दे नाल मत्था लावे तेरा खालसा, हाथियां नाल मत्था लांदा रहा खालसा, एक मुठ खा के तेरे लंगरां चो छोलियां दी, पर थोड़े जे छोले खा के तेरे दरबार दियां बौकरां नूं राज जाने, ठोकरां नवाबियां नूं लावे तेरा खालसा।
ਬੌਕਰ ਫੇਰਨ ਨੂੰ ਰਾਜ ਸਮਝਦਾ ਸਿੱਖ ਨਵਾਬੀਆਂ ਨੂੰ ਵੀ ਠੋਕਰਾਂ ਮਾਰੀਆਂ ਨਵਾਬ ਕਪੂਰ ਸਿੰਘ ਨੂੰ ਜਦੋਂ ਨਵਾਬੀ ਦਿੱਤੀ ਨਾ ਨਵਾਬ ਸਾਹਿਬ ਆਖਣ ਲੱਗੇ ਮੇਰੀ ਝਾੜੂ ਦੀ ਸੇਵਾ ਤੇ ਘੋੜਿਆਂ ਨੂੰ ਖਰਖਰਾ ਫੇਰਨ ਦੀ ਸੇਵਾ ਨਾ ਖੋਇਓ ਮੈਂ ਤਾਂ ਨਵਾਬੀ ਪ੍ਰਵਾਨ ਕਰਾਂਗਾ ਤੇਰੇ ਦਰਬਾਰ ਦੀਆਂ ਬੌਕਰਾਂ ਨੂੰ ਰਾਜ ਜਾਣੇ ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ ਜੇ ਕਿਤੇ ਗੋਲੀਆਂ ਦੇ ਪਰਖਣੇ ਦੀ ਲੋੜ ਪੈ ਜਾ ਹੱਸ ਹੱਸ ਛਾਤੀਆਂ ਨੂੰ ਲਾਵੇ ਤੇਰਾ ਖਾਲਸਾ ਵੇਖਦੇ ਹੀ ਰਹਿ ਖਾਲਸਾ ਇਦਾਂ ਦਾ ਸੀ ਇਦਾਂ ਦਾ ਗੁਰੂ ਦਾ ਸਿੱਖ ਕਹਿੰਦੇ ਨੇ ਅੰਗਰੇਜ਼ਾਂ ਨੇ ਆਖਿਆ ਦੋ ਦੋ ਚਾਰ ਚਾਰ ਸਿਪਾਹੀ ਇੱਕ ਇੱਕ ਡੱਬੇ ਵਿੱਚ ਟ੍ਰੇਨਾਂ 'ਚ ਹੁਣ ਵੀ ਸਿਕਿਉਰਿਟੀ ਦੇ ਪੱਖ ਤੋਂ ਅੱਜ ਵੀ ਤਾਇਨਾਤ ਨੇ ਫੌਜੀ ਅੱਜ ਵੀ ਵਾਹਿਗੁਰੂ ਪੁਲਿਸ ਹੁੰਦੀ ਹੈ ਹਰੇਕ ਸਟੇਟ ਵਿੱਚ ਜਦੋਂ ਗੋਰੇ ਆਏ ਨਾ ਉਹਨਾਂ ਨੇ ਵੇਖਿਆ ਜੇ ਇੱਕ ਨਿਹੰਗ ਸਿੰਘ ਨੇ ਚੜ੍ਹ ਜਾਣਾ ਤੇ ਉਹਨਾਂ ਨੂੰ ਕਿਹਾ ਸੀ ਜਿੰਨੇ ਟੀਟੀ ਸੀ ਉਹਨਾਂ ਨੂੰ ਕਿਹਾ ਸੀ ਓਏ ਇਹ ਜਿਹੜਾ ਸਿੰਘ ਵੜਿਆ ਨਾ ਵਿੱਚ ਟ੍ਰੇਨ ਦੇ ਇਹ ਤੋਂ ਕਿਰਾਇਆ ਨਾ ਲਓ ਕਿਉਂ ਕਿਉਂਕਿ ਇਹ ਜਿਹੜਾ ਵੜਿਆ ਇਹਨੇ ਕਿਸੇ ਦੀਆਂ ਧੀਆਂ ਭੈਣਾਂ ਵੱਲ ਮਾੜੀ ਨਜ਼ਰ ਨਾਲ ਕੀ ਵੇਖਣਾ ਹੈ ਤੇ ਕਿਸੇ ਨੂੰ ਵੇਖਣ ਵੀ ਨਹੀਂ ਦੇਣਾ ਅੱਖਾਂ ਕੱਢ ਲੈਗਾ ਉਹਦੀਆਂ ਇਹ ਸਿੱਖ ਹੈ ਪੂਰਾ ਗੁਰੂ ਗੋਬਿੰਦ ਸਿੰਘ ਦਾ ਉਹਦੇ ਵਿੱਚ ਬੌਡੀਗਾਰਡ ਵਾੜਨ ਦੀ ਲੋੜ ਨਹੀਂ ਸਿਪਾਹੀਆਂ ਦੀ ਲੋੜ ਨਹੀਂ ਜਿੱਥੇ ਗੁਰੂ ਕਾ ਸਿੰਘ ਜਿਹੜੇ ਡੱਬੇ 'ਚ ਵੜ ਗਿਆ ਨਾ ਉਹਦੇ 'ਚ ਕੋਈ ਪੁਲਿਸ ਵਾਲਾ ਨਾ ਘੱਲਿਆ ਕਰੋ ਇਹ ਇਕੱਲੇ ਹੀ ਬਥੇਰਾ ਇਹ ਨਹੀਂ ਵਹਿੰਦੇ ਕਿਸੇ ਵੱਲ ਮਾੜੀ ਨਜ਼ਰ ਨਾਲ ਨਾ ਵੇਖਣ ਦੇਣ ਤੇ ਇਹਨਾਂ ਤੋਂ ਕਿਰਾਇਆ ਨਾ ਲਿਆ ਕਰੋ ਕਿਉਂਕਿ ਇਹ ਸਫ਼ਰ ਕਰਦੇ ਹੀ ਰਹਿਣ ਜਿੰਨਾ ਇਹ ਸਫ਼ਰ ਕਰਨਗੇ ਉਨੀ ਉਹ ਸੇਫਟੀ ਰਹੇਗੀ ਇੱਦਾਂ ਦੇ ਸਿੱਖ ਸੀ ਹੁਣ ਆਪਾਂ ਕਿੱਦਾਂ ਦੇ ਆ ਇਹ ਧੀਆਂ ਭੈਣਾਂ ਦੀਆਂ ਨਜ਼ਰਾਂ ਕਿਸੇ ਵੱਲ ਵੇਖਦਾ ਹੀ ਨਹੀਂ ਤੇ ਹੁਣ ਤੇ ਸਾਡੀਆਂ ਹੀ ਧੀਆਂ ਨੂੰ ਫਿਕਰ ਹੈ ਕਿ ਜੰਮਣ ਵੀ ਦੇਵੇਗਾ ਕਿ ਨਹੀਂ ਇਹ ਮੈਨੂੰ ਸੰਸਾਰ ਵਿੱਚ ਆਉਣ ਵੀ ਦੇਵੇਗਾ ਕਿ ਨਹੀਂ ਸਾਡੇ ਘਰਾਂ 'ਚ ਜਦੋਂ ਬੱਚੀਆਂ ਹੁਣ ਆ ਰਹੀਆਂ ਨੇ ਤੇ ਉਹ ਪਹਿਲਾਂ ਇਹ ਸੋਚਦੀਆਂ ਨੇ ਕਿ ਮੈਂ ਜਨਮ ਵੀ ਲਵਾਂਗੀ ਕਿਤੇ ਮੇਰਾ ਪਿਓ ਹੀ ਮੇਰਾ ਕਾਤਲ ਨਾ ਬਣ ਜਾਏ ਮੇਰੀ ਮਾਂ ਹੀ ਮੇਰੀ ਕਾਤਲ ਨਾ ਬਣ ਜਾਏ ਤੇ ਹਮੇਸ਼ਾ ਅਰਜ਼ ਕੀਤੀ ਏ ਹਰੇਕ ਬੱਚਾ ਆਪਣੇ ਕਰਮ ਨਾਲ ਲੈ ਕੇ ਆਉਂਦਾ ਹੈ ਹਰ ਬੱਚਾ ਆਪਣੇ ਕਰਮ ਨਾਲ ਲੈ ਕੇ ਆਏਗਾ ਜੇ ਧੀ ਵੀ ਆਏਗੀ ਤੇ ਉਹਦੇ ਕਰਮ ਵੀ ਉਹਦੇ ਨਾਲ ਨੇ ਪਰ ਫਿਰ ਵੀ ਆਪਾਂ ਵੇਖਦੇ ਹਾਂ ਅੱਜ ਸਮਾਂ ਕਿੱਦਾਂ ਦਾ ਚੱਲ ਰਿਹਾ ਪਰ ਇਦਾਂ ਦਾ ਨਹੀਂ ਸੀ ਬਣਾਇਆ ਸਤਿਗੁਰਾਂ ਨੇ ਖਾਲਸਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਦਾਂ ਦਾ ਖਾਲਸਾ ਨਹੀਂ ਸੀ ਸਜਾਇਆ ਉਹ ਤੇ ਵੱਖਰਾ ਸੀ ਐਸਾ ਖਾਲਸਾ ਜਿਹੜਾ ਬਾਣੇ ਕਰਕੇ ਹੀ ਵੱਖਰਾ ਨਹੀਂ ਵੀ ਦਮਾਲਾ ਬੰਨਿਆ ਬੜਾ ਜੀ ਤਿਆਰ ਪਰ ਤਿਆਰ ਹੈ ਬਾਣੇ ਕਰਕੇ ਵੱਖਰਾ ਨਹੀਂ ਉਹਦਾ ਜੀਵਨ ਵੀ ਸਾਰਿਆਂ ਨਾਲੋਂ ਵੱਖਰਾ ਸੀ ਭੇਡਾਂ 'ਚ ਨਹੀਂ ਸੀ ਲੜਦਾ ਉਹਦਾ ਜੀਵਨ ਹੀ ਵੱਖਰਾ ਸੀ ਇਦਾਂ ਦਾ ਬਣਾਇਆ ਸੀ ਮਹਾਰਾਜ ਨੇ ਖਾਲਸਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਰਪਾ ਕੀਤੀ ਸੀ ਪਰ ਸਿਧਾਂਤ ਭੁੱਲ ਗਏ ਆ ਨਾਮ ਦੇ ਸਿੱਖਾਂ ਬਸ ਉਹ ਜੋ ਗੁਰੂ ਸਾਹਿਬਾਨ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਉਹ ਨਹੀਂ ਰਹੀ ਹੁਣ ਧਿਆਨ ਦੇਣਾ ਸ਼ਵੇਗ ਸਿੰਘ ਤੇ ਭਾਈ ਸ਼ਹਿਬਾਜ ਸਿੰਘ ਸ਼ਵੇਗ ਸਿੰਘ ਕੋਤਵਾਲ ਸੀ ਜ਼ਕਰੀਆ ਖਾਨ ਵੇਲੇ ਜ਼ਕਰੀਆ ਖਾਨ ਵੇਲੇ ਲਾਹੌਰ ਵਿੱਚ ਕੋਤਵਾਲ ਤਕੜਾ ਉਹਦਾ ਸੀ ਠੇਕੇਦਾਰੀ ਦਾ ਕੰਮ ਕਰਦਾ ਸੀ ਇਮਾਰਤਾਂ ਬਣਾਉਣੀਆਂ ਸਰਕਾਰੇ ਦਰਬਾਰੇ ਬਹਿਣੀ ਉੱਠਣੀ ਸੀ ਆਪ ਪੂਰਾ ਰੰਗਿਆ ਹੋਣ ਕਰਕੇ ਇਹਦੇ ਪੁੱਤਰ ਤੇ ਵੀ ਇਹਦਾ ਅਸਰ ਸੀ ਪੂਰਾ ਜਿੱਦਾਂ ਦਾ ਬੰਦਾ ਆਪ ਹੋਏਗਾ ਉਦਾਂ ਦੇ ਉਹਦੇ ਪਰਿਵਾਰ ਤੇ ਅਸਰ ਪਏਗਾ ਅੱਜ ਦੇ ਜਿਹੜੇ ਬੱਚੇ ਨੇ ਨਾ ਅੱਜ ਦੇ ਇਹ ਕਹਿੰਦੇ ਨੇ ਸਾਨੂੰ ਖਾਲਸੇ ਬਾਰੇ ਸੁਣਾਓ ਨਾ ਸਾਨੂੰ ਖਾਲਸਾ ਵਿਖਾਓ ਅੱਜ ਬੱਚੇ ਟੀਵੀ ਵੇਖਦੇ ਨੇ ਤੇ ਸਿੱਖੀ ਬਾਰੇ ਸੁਣਦੇ ਨੇ 80% ਮਨ ਹੈ ਜਿਹੜਾ ਅੱਖਾਂ ਰਾਹੀਂ ਬਾਹਰ ਜਾਂਦਾ ਹੈ ਅੱਖਾਂ ਰਾਹੀਂ 80% ਮਨ ਬਾਹਰ ਜਾਂਦਾ ਹੈ ਤੇ 80% ਹੀ ਅੱਖਾਂ ਰਾਹੀਂ ਜੋ ਵੇਖਦਾ ਉਹਦਾ ਪ੍ਰਭਾਵ ਕਬੂਲਦਾ ਹੈ ਜਿਹੜਾ ਸੁਣਦਾ ਹੈ ਨਾ ਬੱਚਾ ਉਹਦਾ ਤੇ ਸਿਰਫ 5-7% ਪ੍ਰਭਾਵ ਪੈਂਦਾ ਮਨ ਤੇ 80% ਵੇਖਣ ਦਾ ਪ੍ਰਭਾਵ ਪੈਂਦਾ ਖਾਲਸਾ ਸੁਣਾਉਣ ਬਾਰੇ ਵੀ ਖਾਲਸਾ ਕੀ ਹੈ ਇਹ ਸੁਣਾਉਣ ਨਾਲ ਗੱਲ ਨਹੀਂ ਬਣੇਗੀ 80% ਵਿਖਾਇਆ ਜਾਏ ਫਿਰ ਗੱਲ ਬਣੇਗੀ ਹੁਣ ਬੱਚਾ ਜਿਹੜਾ ਸੁਣਦਾ ਉਹਦਾ ਤੇ ਅਸਰ ਹੈ 5-7%
ਤੇ ਵੇਖਦਾ 80% ਅਸਰ ਕਬੂਲ ਦਾ ਟੀਵੀ ਦਾ ਪ੍ਰਭਾਵ ਆਪਾਂ ਹੁਣ ਵੇਖੋ ਵਿਆਹਾਂ ਸ਼ਾਦੀਆਂ ਤੇ ਸਾਰਿਆਂ ਨੇ ਸ਼ੁਰੂ ਕਰ ਦਿੱਤਾ ਅੱਜ ਕੱਲ ਕਿੰਨੇ ਕਾਰਡ ਛਪਦੇ ਨੇ ਇੱਕ ਦਿਨ ਵਿੱਚ ਕਿੰਨੇ ਕਿੰਨੇ ਹੁਣ ਵਿਆਹ ਹੋ ਰਹੇ ਨੇ ਵੇਖੋ ਇੱਕ ਇੱਕ ਪਿੰਡ 'ਚ ਕਿੰਨੀਆਂ ਬਰਾਤਾਂ ਚੜ ਰਹੀਆਂ ਨੇ ਆ ਰਹੀਆਂ ਨੇ ਕਿੰਨੀਆਂ ਸ਼ਾਦੀਆਂ ਨੇ ਹੁਣ ਤੇ ਆਪਾਂ ਤੁਰੇ ਹੀ ਰਹਿੰਦੇ ਆ ਕਦੀ ਕਿਤੇ ਤੇ ਜਿੱਥੇ ਆਪਾਂ ਜਾਂਦੇ ਆ ਆਪਣੇ ਬੱਚੇ ਵੀ ਨਾਲ ਹੁੰਦੇ ਨੇ ਤੇ ਕਿਹੜੀ ਸ਼ਾਦੀ ਅੱਜ ਕੱਲ ਤੇ ਕੋਈ ਹੋਏਗਾ ਜਿੱਥੇ ਸ਼ਾਦੀ ਦੇ ਵਿੱਚ ਬਾਣੀ ਦੀ ਗੱਲ ਹੈ ਕੀਰਤਨ ਹੋ ਰਿਹਾ ਕਥਾ ਹੋ ਰਹੀ ਹੈ ਜਾਂ ਕੋਈ ਚੰਗੀ ਮਾਤਾ ਨੇ ਤੇ ਆ ਥਾਂ ਥਾਂ ਉੱਤੇ ਨੱਚਣ ਟੱਪਣ ਵਾਲੇ ਕਿੱਦਾਂ ਕਿੱਦਾਂ ਦੇ ਕੱਪੜੇ ਪਾ ਕੇ ਲੱਗੇ ਹੁੰਦੇ ਨੇ ਵੇਖਦੇ ਆ ਆਪਾਂ ਅੱਗੇ ਇੱਕ ਬੰਦਾ ਜੇ ਕਿਸੇ ਕੋਠੇ ਤੇ ਜਾਂਦਾ ਸੀ ਨਾ ਵੇਖਣ ਨਾਚ ਨਾਚ ਵੇਖਣ ਜਾਂਦਾ ਸੀ ਤੇ ਲੋਕ ਉਹਨੂੰ ਚੰਗਾ ਨਹੀਂ ਸੀ ਸਮਝਦੇ ਇਹ ਕੋਠੇ ਤੇ ਜਾਂਦਾ ਵੱਡੇ ਜੋ ਲੋਕ ਜਿਹੜੇ ਅਮੀਰ ਹੁੰਦੇ ਸੀ ਉਹ ਜਾਂਦੇ ਹੁੰਦੇ ਸੀ ਨਾਚ ਵੇਖਣ ਵਾਸਤੇ ਕੋਠਿਆਂ ਤੇ ਉੱਥੇ ਨਾਚ ਹੁੰਦੇ ਸੀ ਤੇ ਵੇਖਣ ਜਾਂਦੇ ਸੀ ਲੋਕ ਤੇ ਜਿਹੜਾ ਇੱਕ ਜਾਂਦਾ ਸੀ ਸਾਰੇ ਉਹਨੂੰ ਭੈੜਾ ਸਮਝਦੇ ਸੀ ਵੀ ਉਹ ਵੇਖੋ ਨਾਚ ਵੇਖਣ ਜਾਂਦਾ ਹੈ ਤੇ ਅੱਜ ਤੇ ਘਰ ਘਰ ਨਾਚ ਹੋ ਰਿਹਾ ਹੁਣ ਅੱਜ ਦਾ ਸਮਾਂ ਕੀ ਹੈ ਵੇਖੋ ਘਰ ਘਰ ਟੈਲੀਵਿਜ਼ਨ ਉਹਦੇ ਤੇ 24 ਘੰਟੇ ਵੇਖੋ ਚੱਲਦਾ ਕੀ ਕੁਝ ਹੁਣ ਜ਼ਮਾਨਾ ਬਦਲ ਗਿਆ ਬੜਾ ਬਹੁਤ ਚੇਂਜ ਆ ਗਈ ਤੇ ਜਿਹੜਾ ਕੁਝ ਬੱਚੇ ਸਾਡੇ ਵੇਖਦੇ ਆ ਉਹਦਾ ਪ੍ਰਭਾਵ ਜ਼ਿਆਦਾ ਕਬੂਲ ਦੇ ਸੁਣਨ ਦਾ ਪ੍ਰਭਾਵ ਨਹੀਂ ਤੇ ਬੱਚਿਆਂ ਨੂੰ ਸਿੱਖੀ ਬਾਰੇ ਸੁਣਾਈਏ ਨਾ ਸਿੱਖੀ ਵਿਖਾਈਏ ਵੀ ਸਿੱਖ ਇਦਾਂ ਸਵੇਰੇ ਉੱਠਦਾ ਹੈ ਇਦਾਂ ਇਸ਼ਨਾਨ ਕਰਦਾ ਹੈ ਬੱਚਾ ਉਹਦਾ ਪ੍ਰਭਾਵ ਕਬੂਲੇ ਘਰ 'ਚ ਪਿਓ ਨੂੰ ਵੇਖੇਗਾ ਇਸ਼ਨਾਨ ਕਰਦਿਆਂ ਨਿਤਨੇਮ ਕਰਦਿਆਂ ਬਾਣੀ ਪੜ੍ਹਦਿਆਂ ਉਹਦਾ ਅਸਰ ਫਿਰ ਬੱਚਿਆਂ 'ਤੇ ਹੋਏਗਾ ਤਾਂ ਅਸੀਂ ਬੱਚਿਆਂ ਨੂੰ ਸਾਂਭ ਸਕਦੇ ਹਾਂ ਨਹੀਂ ਤੇ ਬੜਾ ਔਖਾ ਹੈ ਤੇ ਸੰਗਤੇ ਭਾਈ ਸੁਵੇਗ ਸਿੰਘ ਜੁੜਿਆ ਹੋਇਆ ਸੀ ਅੰਮ੍ਰਿਤ ਵੇਲੇ ਉੱਠਣਾ ਇਸ਼ਨਾਨ ਕਰਨਾ ਬਾਣੀ ਪੜ੍ਹਨੀ ਨਿਤਨੇਮ ਕਰਨਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸੀ ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ ਉਦਮ ਕਰੇ ਭਲਕੇ ਇਸ਼ਨਾਨ ਕਰੇ ਅੰਮ੍ਰਿਤ ਸਰਨਾ ਹਰ ਰੋਜ਼ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਅੰਮ੍ਰਿਤ ਵੇਲੇ ਬਹਿੰਦਾ ਸੀ ਕਈ ਕਈ ਘੰਟੇ ਬੈਠੇ ਰਹਿਣਾ ਫਿਰ ਜਿਹੜਾ 2 ਘੰਟੇ 3 ਘੰਟੇ ਸਵੇਰੇ ਬਹਿਣਾ ਉਹਦਾ ਸਾਰਾ ਦਿਨ ਅਸਰ ਰਹਿੰਦਾ ਸੀ ਆ ਜਿਹੜਾ ਘੰਟਾ ਜਪੋ ਉਹਦਾ ਸਾਰਾ ਦਿਨ ਨਸ਼ਾ ਚੜਿਆ ਰਹੇ 15-20 ਮਿੰਟ 'ਚ ਬੋਤਲ ਲੋਕ ਪੀ ਲੈਂਦੇ ਆ 15-20 ਮਿੰਟਾਂ 'ਚ ਬੋਤਲ ਪੀ ਲੈ ਕਿੰਨਾ ਚਿਰ 5-7 ਘੰਟੇ ਦਾ ਅਸਰ ਰਹਿੰਦਾ ਉਹਦਾ ਤੂੰ ਘੰਟਾ ਸਿਮਰਨ ਕਰੇ ਤੇ ਸਾਰਾ ਦਿਨ ਉਹਦਾ ਅਸਰ ਨਾ ਰਵੇ ਫਿਰ ਕੀ ਫਾਇਦਾ ਉੱਥੇ ਵਾਹਿਗੁਰੂ ਕਰਕੇ ਹਟੇ ਤੇ ਛਾਜੇ ਮਾਲਾ ਅੰਦਰ ਧਰ ਕੇ ਹੀ ਆਏ ਤੇ ਬਾਹਰ ਆ ਕੇ ਗਾਲ ਤੇ ਗਾਲ ਕੱਢਦਾ ਰਹੇ ਤੇ ਫਿਰ ਉਹਦਾ ਕੀ ਅਸਰ ਹੋਇਆ ਹਮੇਸ਼ਾ ਫਿਰ ਸਾਰਾ ਦਿਨ ਕੌੜਾ ਬੋਲਦਾ ਰਹੇ ਉਹਦਾ ਕੀ ਫਾਇਦਾ ਹੋਇਆ ਸਵੇਰੇ ਜੱਪੇ ਦਾ ਇੰਨਾ ਅਸਰ ਹੋਵੇ ਸਾਰਾ ਦਿਨ ਆਨੰਦ 'ਚ ਲੰਘੇ ਅੱਠੋ ਪੈਰ ਦੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਸਮਾਧੀ ਲੱਗੀ ਰਹਿੰਦੀ ਹੈ ਰੱਬ ਦੇ ਪਿਆਰਿਆਂ ਦੀ ਸਮਾਧੀ ਲੱਗੀ ਰਹਿੰਦੀ ਹੈ ਰੱਬ ਦੇ ਪਿਆਰਿਆਂ ਦੀ
ਕੇ ਸਿੰਘ ਸੀ ਤੇ ਉਹਦਾ ਅਸਰ ਉਹਦੇ ਪੁੱਤਰ ਸ਼ਹਿਬਾਜ਼ ਸਿੰਘ ਤੇ ਵੀ ਸੀ।